अच्छा फिर उस तो बाद साड़ी कहानी 9 तरीक शुरू होती है। वो प्रितपाल सिंह ने ठीक है कि 9 तरीक राती हमला होया असि पछाड़ दिता, 10 नु होया ते 11 तरीक नु जो हमला होया मेरिया अखा ने देखा चारे पासो असि घिरे हां, तलवारां बंदूकां बर्छे ये वो मैं देखा। फिर असि सरेंडर किया, ऐलान होया कि 10,000 रुपया तुहानू तवां दे देने आ, शर्तां ये हैगियां नू कि पिंड नू अग नहीं लाओगे, लुट के भावे लै जाओ, बंदा नहीं मारोगे। उन्हें क्या एग्री है। हुण फिर की होया, जेड़ा इक्का दुक्का बंदा गया ना उते मारिया गया जी। मेरा एक चाचा सी बलवंत सिंह नाम सी उहदा जी, उहदे लड़के दी शादी होनी सी मास्टर तारा सिंह दी भतीजी नाल। अच्छा, ਤੁਸੀਂ ਕਿੰਨੇ ਸਾਲਾਂ ਬਾਅਦ ਮਿਲੋਗੇ? ਅਸੀਂ ਹੁਣ 47 ਤੋਂ ਬਾਅਦ ਟੈਲੀਫੋਨ ਤੇ ਸਾਲਾਂ ਬਾਅਦ ਮਿਲੋਗੇ ਕਿ ਉਹ ਕਰਨਾਲ ਸੈਟਲ ਹੋਇਆ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ। ਸੁਣੋ ਸੁਣੋ ਸੁਣੋ, ਇੱਕ ਕੰਮ ਕਰੋਗੇ ਪਲੀਜ਼, ਜਿੱਥੇ ਤੁਸੀਂ 70 ਸਾਲ ਰੁਕ ਗਏ ਹੋ ਨਾ, 5 ਦਿਨ ਹੋਰ ਰੁਕ ਜਾਓ। ਅੱਛਾ, ਮੈਂ ਖੁਦ ਆ ਕੇ ਉੱਥੇ ਤੁਹਾਡੀ ਗੱਲ ਕਰਵਾਵਾਂਗਾ। ਮੈਂ ਜ਼ਰਾ ਸਰਪ੍ਰਾਈਜ਼ ਉਹਨੂੰ ਦੇਣਾ ਚਾਹੁੰਦਾ। ਮੈਂ ਸਰਪ੍ਰਾਈਜ਼ ਦੇਵਾਂਗਾ, ਵੇਖਣਾ। तकरीबन 6.5 साल पहले हमने एक वीडियो किया था सरदार प्रितपाल सिंह जी का, जो कुएं में कूद गए थे, जिनका निकनेम बिल्लू था, तो खालसा वाले। उस वीडियो को देखकर कुछ ही महीनों बाद मनमोहन सिंह बिद्रा साहब का कॉल आया था कि उस वाक्य का चश्मदीद गवाह मैं भी हूँ और उस बिल्लू का पड़ोसी हूँ और मेरा नाम भी बिल्लू है। तो मैं अभी ये जो बात बता रहा हूँ ना, तो उस वक्त जब मेरे पास एक कॉल आया था मनमोहन सिंह बिंद्रा जी का, तो मेरे पास कीपैड वाला छोटा फ़ोन था जिसके अंदर कॉल रिकॉर्ड होती थी, तो मेरे पास वो कॉल रिकॉर्ड हो गई थी। मैंने कब कहाँ सेव कर ली थी मुझे नहीं पता, आज 6.5 साल के बाद वो ऑडियो मैसेज मेरे पास सेव था और मुझे लगा कि मैं उसको यूँ डिलीट ना करूँ, पहले उसे सहेज लूँ, सेव कर लूँ। सहेजने की और सेव करने की जो सबसे अच्छी जगह है वो है जहाँ हमारे सारे वीडियोस रखे हैं। तो आप ये गुफ्तगू सुनिए जिसमें मुझे अंदाज़ा नहीं था कि मैं अभी जिस शख्स से बात कर रहा हूँ, इस शख्स से मैं मिलने जाऊँगा दिल्ली जनकपुरी डी ब्लॉक में, और फिर आज 6.5 साल के बाद मैं इस गुफ्तगू को दोबारा आप लोगों के सामने रखूँगा। इनकी बड़ी ख्वाहिश थी कि ये मुझे और भी बहुत कुछ बातें बताएं, और मेरी भी बड़ी ख्वाहिश थी कि मैं इनके पास जाऊँ, लेकिन हमारी जो दूरियाँ हैं ना या वक्त है ना, ये बड़ा कम होता है कि हाँ बार बार एक शहर से 200 किलोमीटर दूर सामान लेके जाना और फिर वो करना, पता नहीं क्यों कुछ तो मजबूरियाँ हमारी हैं जिनकी वजह से हम वो चीज़ें नहीं कर पाते जो एक्चुअली हम और आप चाहते हैं। हेलो, हाँ जी नमस्ते जी। नमस्ते जी, आपकी ये मैंने एक इंटरव्यू पढ़ी है प्रितपाल सिंह के साथ। हाँ जी, तुसा कित्थों बुलेंदे पे हो? मैं बुलेंदा पिया प्रितपाल सिंह दा पड़ोसी सी। अच्छा, ओ कहंदा जेड़ी मटोर नू सड़क जांदी है ना जी, हां राइट हैंड साइड ते ओदा मकान सी ते लेफ्ट वेदे मेरा सी। अच्छा, असि क्लास फैलो भी रहे हैं। अच्छा, नो आई एम 82 ईयर ओल्ड। तो तुसी हो कित्थों इस टाइम? दिल्ली। अच्छा, तुसी दिल्ली हो, ठीक है। तुसी कित्थे हो? मैं कुरुक्षेत्र हां ते प्रिंसिपल जी चंडीगढ़ हैं। हां ते मैं तुहानू इवन थमाली दे बारे भी जी काफी डिटेल दे सकदा हां। ते इन्हां दे विच जिहड़ी हैगा जी उस तो एडिशनल भी दे सकना। अच्छा वाह, जेड़ी मिलिट्री आई सी ना वो 13 तरीक आई सी। हाँ जी, खूब छाला मारिया सी। हाँ जी, हाँ जी। वो की रीजन बनिया सी के 2:30 बजे फिर मुसलमान आ गए। अच्छा, पहले तो सानू संत गुलाब सिंह दी वेली जू कढ़िया ने तलाशियां लैके जी जी, असी एक जगह ते पानी दा इंतजाम सी, बाग सी, उथे आके असी ठहरे सी। ਫਿਰ 2:30-3 ਵਜੇ ਮੁਸਲਮਾਨਾਂ ਨੇ ਆ ਕੇ ਇੱਕ ਲਾਈਨ ਖਿੱਚ ਦਿੱਤੀ।
ਕਿ ਜਿੰਨਾ ਮੁਸਲਮਾਨ ਹੋਣਾ ਹੈ ਇੱਧਰ ਹੋ ਜਾਓਗੇ ਕਿ ਪਾਕਿਸਤਾਨ ਉਹੀ ਮਾਰ ਦਿਆਂਗੇ। ਠੀਕ ਹੈ, ਹੁਣ ਔਰਤਾਂ ਦੇ ਸਮਝਿਆ ਕਿ ਇਹ ਤੇ ਮਾੜਾ ਕੰਮ ਹੈ, ਬੰਦਿਆਂ ਨੂੰ ਮਾਰ ਦੇਣਗੇ ਤੇ ਸਮਝੇ ਲੈ ਜਾਣਗੇ ਚੁੱਕ। ਹਾਂਜੀ ਹਾਂਜੀ, ਤੇ ਉਹਦੇ ਵਿੱਚ ਫਿਰ ਇੱਕ ਔਰਤ ਹੈਗੀ ਸੀ ਸੰਤ ਗੁਲਾਬ ਸਿੰਘ ਦੀ ਵਾਈ ਸੀ। ਠੀਕ ਹੈ, ਉਹਨੇ ਜਪਜੀਤ ਸਾਹਿਬ ਦਾ ਪਾਠ ਕੀਤਾ ਤੇ ਪਹਿਲੀ ਅੱਛਾ ਇਹ ਖੂਹ ਜਿਹੜਾ ਸੀ ਉੱਤਮ ਸਿੰਘ ਦੁੱਗਲ ਨੇ ਬਣਵਾਇਆ ਸੀ। ਅੱਛਾ ਉਸ ਤੋਂ ਵੀ ਪਿੱਛੇ ਜਾਈਏ ਨਾ, ਜਿਹੜੀ ਰਾਵਲ ਪਿੰਡੀ 8 ਤਰੀਕ ਨੂੰ ਹਮਲਾ ਹੋਇਆ ਸੀ ਨਾ, ਹਾਂਜੀ ਕਬਾਇਲੀਆਂ ਦਾ, ਉਹਨਾਂ ਨੇ ਕੀਤਾ ਸੀ ਜਿੱਥੇ ਜਿਹਨੇ ਪਾਕਿਸਤਾਨੀ ਫੌਜ ਨੂੰ ਹਰਾਇਆ ਸੀ, ਹਾਂਜੀ ਜਨਰਲ ਅਰੋੜਾ ਤੇ ਉੱਤਮ ਸਿੰਘ ਦੁੱਗਲ, ਇਹ 22 ਨੰਬਰ ਟੋਪੀ ਤੇ ਰਹਿੰਦੇ ਸੀ। ਠੀਕ ਹੈ, ਔਰ 7 ਮਾਰਚ ਨੂੰ ਮੇਰੇ ਫਾਦਰ ਵੀ ਉੱਥੇ ਸੀ ਰਾਵਲ ਪਿੰਡੀ ਸ਼ਹਿਰ ਦੇ ਵਿੱਚ, ਕਿਉਂਕਿ ਇਹਨਾਂ ਕੋਲ 3 ਨਰਸਰੀ ਦੀਆਂ ਗੋਲੀਆਂ ਚੱਲੀਆਂ ਸਭ ਕੁਛ ਸੀ, ਅਸਲਾ ਸੀ, ਕਬਾਇਲੀਆਂ ਨੂੰ ਇਹਨਾਂ ਨੇ ਹਥਿਆਰ ਦਿੱਤਾ। ਫਿਰ ਕਬਾਇਲਿਆਂ ਨੇ ਪ੍ਰੋਗਰਾਮ ਬਣਾਇਆ ਕਿ ਪਿੰਡ ਨਹੀਂ ਕਹਿੰਦੇ ਸੀ, ਗ੍ਰਾਮ ਕਹਿੰਦੇ ਸਾਡੇ ਜਿਹੜੇ ਅੱਜ। ਠੀਕ ਹੈ, ਔਰ 120 ਪਿੰਡ ਹੈਗੇ ਸੀ ਸਾਡੇ, ਹਾਂਜੀ, ਔਰ 120 ਦੇ ਵਿੱਚੋਂ 112 ਨੂੰ ਜਲਾਇਆ ਗਿਆ ਸੀ। ਅੱਛਾ, ਔਰ 8 ਤਰੀਕ ਮੇਰੇ ਫਾਦਰ ਜਦੋਂ ਵਾਪਸ ਆਏ, ਹਾਂਜੀ, ਦੇਖਿਆ ਕਿ ਸਾਡੇ ਰਾਵਲ ਪਿੰਡੀ ਦੀਆਂ 4 ਤਹਿਸੀਲਾਂ ਸੀ, ਉਹ ਮਰੀ ਪੌਟਾ ਗੁਜਰ ਖਾਨ ਤੇ ਰਾਵਲ ਪਿੰਡੀ। ਰਾਵਲ ਪਿੰਡੀ, ਹਾਂਜੀ। ਫਾਦਰ ਮੇਰੇ ਜਦੋਂ ਆਏ ਤੇ ਕਹਿਣ ਲੱਗੇ ਭੈੜਾ ਹੋ ਗਏ, ਮੈਂ ਆਇਆ ਰਸਤੇ ਵਿੱਚ ਉਹ ਖੱਟਰ ਤੇ ਆਏ ਸਨ, ਕਈ ਜਗ੍ਹਾ ਮੈਨੂੰ ਪਥਰਾਓ ਆਇਆ, ਜੇ ਬਚਣਾ ਤੇ ਸਾਰੇ ਇਕੱਠੇ ਹੋ ਜਾਓ। ਇਹ 8 ਤਰੀਕ ਦੀ ਗੱਲ ਹੈ ਜਦੋਂ ਕੋ ਮਰੀ ਅੱਗ ਲੱਗੀ ਸੀ, ਕੋ ਮਰੀ ਚੁੱਕੇ ਉੱਤੇ ਪਹਾੜ ਸੀ, ਕੋ ਮਰੀ ਦਾ ਰਸਤਾ ਜਿਹੜਾ ਨਾ ਉਹ ਕਸ਼ਮੀਰ ਨਾਲ ਜੁੜਦਾ ਸੀ ਤੇ ਕਬਾਇਲੀਆਂ ਨੂੰ ਪਹਿਲਾ ਮੌਕਾ ਮਿਲਿਆ ਉੱਥੇ ਆਉਣ ਦਾ। ਅੱਛਾ, ਫਿਰ ਉਸ ਤੋਂ ਬਾਅਦ ਸਾਡੀ ਕਹਾਣੀ 9 ਤਰੀਕ ਸ਼ੁਰੂ ਹੁੰਦੀ ਹੈ। ਉਹ ਪ੍ਰਿਤਪਾਲ ਸਿੰਘ ਨੇ ਠੀਕ ਕਿਹਾ ਕਿ 9 ਤਰੀਕ ਰਾਤੀ ਹਮਲਾ ਹੋਇਆ, ਅਸੀਂ ਪਛਾੜ ਦਿੱਤਾ, 10 ਨੂੰ ਹੋਇਆ ਤੇ 11 ਤਰੀਕ ਨੂੰ ਜਦੋਂ ਹਮਲਾ ਹੋਇਆ, ਮੇਰੀਆਂ ਅੱਖਾਂ ਨੇ ਦੇਖਿਆ ਚਾਰੇ ਪਾਸੋਂ ਅਸੀਂ ਘਿਰੇ ਹਾਂ, ਤਲਵਾਰਾਂ ਬੰਦੂਕਾਂ ਬਰਛੇ ਇਹ ਉਹ ਮੈਂ ਦੇਖਿਆ। ਉਸ ਤੋਂ ਬਾਅਦ ਮੇਰੇ ਪਿਤਾ ਜੀ ਨੇ ਇੱਕ ਸਫੇਦ ਝੰਡਾ ਦਿੱਤਾ ਸੁਲਾ ਦਾ, ਇੰਨੀ ਦੇਰ ਇੱਕ ਗੋਲੀ ਆਈ ਥੋੜੀ ਦੂਰੀ ਤੋਂ ਸੀ, ਲੇਕਿਨ ਬੰਦਾ ਪਛਾਣਿਆ ਗਿਆ। ਫਾਦਰ ਮੈਂ ਕਹਿੰਦਾ ਫਰੋਜ਼ਾ ਕਿ ਮਿਲਟਰੀ ਚ ਤੂੰ ਵੀ ਰਿਹਾ ਹੈ, ਚਿੱਟੇ ਝੰਡੇ ਨੇ ਵੀ ਕਹਿੰਦਾ ਕਿਸੇ ਨੇ ਬਾਹਰ ਕੀਤਾ, ਕਹਿੰਦਾ ਅੱਛਾ ਸੰਤ ਸਿੰਘ ਖੜਾ ਹੋਇਆ, ਹੁਣ ਕੋਈ ਗੋਲੀ ਨਹੀਂ ਆਏਗੀ। ਫਿਰ ਅਸੀਂ ਸਰੈਂਡਰ ਕੀਤਾ, ਇਹ ਦਰਾਮ ਹੋਇਆ ਕਿ 10,000 ਰੁਪਇਆ ਤੁਹਾਨੂੰ ਤਾਵਾਂ ਦੇ ਦੇਣੇ ਆ, ਸ਼ਰਤਾਂ ਹੀ ਹੈਗੀਆਂ ਕਿ ਪਿੰਡ ਨੂੰ ਅੱਗ ਨਹੀਂ ਲਾਓਗੇ, ਲੁੱਟ ਕੇ ਭਾਵੇਂ ਲੈ ਜਾਓ, ਬੰਦਾ ਨਹੀਂ ਮਾਰੋਗੇ। ਉਹਨਾਂ ਕਿਹਾ ਐਗਰੀ। ਹੁਣ ਫਿਰ ਕੀ ਹੋਇਆ, ਜਿਹੜਾ ਇੱਕਾ ਦੁੱਕਾ ਬੰਦਾ ਗਿਆ ਨਾ ਉੱਥੇ ਮਾਰਿਆ ਗਿਆ। ਮੇਰਾ ਇੱਕ ਚਾਚਾ ਸੀ ਬਲਵੰਤ ਸਿੰਘ ਨਾਂ ਸੀ ਉਹਦਾ, ਉਹਦੇ ਲੜਕੇ ਦੀ ਸ਼ਾਦੀ ਹੋਣੀ ਸੀ ਮਾਸਟਰ ਤਾਰਾ ਸਿੰਘ ਦੀ ਭਤੀਜੀ ਨਾਲ। ਅੱਛਾ, ਮਾਸਟਰ ਤਾਰਾ ਸਿੰਘ ਦੀ ਭਤੀਜੀ ਨਾਲ ਸ਼ਾਦੀ ਤੈਅ ਹੋਈ ਸੀ। ਜੀ ਜੀ ਜੀ। ਉਹਨੇ ਆਪਣੇ ਪਿੰਡ ਦੇ ਵਿੱਚ ਹੀ ਉਸ ਵਕਤ ਟਾਈਲਾਂ ਲਾ ਕੇ ਕਮਰਾ ਬਣਾਇਆ ਸੀ। ਅੱਛਾ, ਕਿ ਮਾਸਟਰ ਦੀ ਭਤੀਜੀ ਆਏਗੀ ਮੇਰੇ ਘਰ। ਤੇ ਤੁਸੀਂ ਤਾਰਾ ਸਿੰਘ ਜੀ ਨੂੰ ਦੇਖਿਆ ਹੋਇਆ? ਹਾਂ, ਮਾਸਟਰ ਤਾਰਾ ਸਿੰਘ ਦੇ ਘਰ ਪਾਰ ਗਏ ਨੇ। ਮੈਂ ਤੁਹਾਡੀ ਗੱਲ ਕੱਟ ਰਿਹਾ, ਸੋਰੀ, ਮੈਂ ਤੁਹਾਨੂੰ ਪੁੱਛਣਾ ਚਾਹਨਾ ਕਿ ਤੁਸੀਂ ਮੈਨੂੰ ਦਿੱਲੀ ਕਿੱਥੇ ਮਿਲੋਗੇ ਉਹ ਦੱਸੋ। ਮੈਂ B1 335 ਜਨਕਪੁਰੀ। ਤੁਸੀਂ ਜਨਕਪੁਰੀ ਚਾਹੁੰਦੇ ਹੋ? ਠੀਕ ਹੈ, ਮੈਂ ਆਪ ਜੀ ਦਾ ਨਾਮ ਜਾਣ ਸਕਦਾ? ਮਨਮੋਹਨ ਸਿੰਘ ਬਿੰਦਰਾ ਜੀ। ਮਨਮੋਹਨ ਸਿੰਘ ਬਿੰਦਰਾ ਜੀ, ਮੈਂ ਤੁਹਾਨੂੰ ਪਹਿਲੇ ਤਾਂ ਹੱਥ ਜੋੜ ਕੇ ਦੋਨੋਂ ਸਤਿ ਸ੍ਰੀ ਅਕਾਲ ਕਹਿਣਾ, ਨਮਸਤੇ ਕਹਿਣਾ। ਹਾਂਜੀ। ਤੇ ਉਸ ਤੋਂ ਇਲਾਵਾ ਮੈਂ ਤੁਹਾਨੂੰ ਸ਼ਾਇਦ 1 ਹਫ਼ਤੇ ਦੇ ਅੰਦਰ ਅੰਦਰ ਤੁਹਾਨੂੰ ਮਿਲਣ ਆ ਰਿਹਾ। ਅੱਛਾ, ਤੁਸੀਂ ਪ੍ਰਿਤਪਾਲ ਦਾ ਮੈਨੂੰ ਟੈਲੀਫੋਨ ਨੰਬਰ ਦੇ ਸਕਦੇ ਹੋ? ਜੀ ਬਿਲਕੁਲ, ਮੈਂ ਤੁਹਾਨੂੰ ਦੇ ਸਕਦਾ। ਮੈਨੂੰ ਪ੍ਰਿਤਪਾਲ ਸਿੰਘ ਜੀ ਦਾ ਨੰਬਰ ਦਿੰਦੇ ਹੋਏ ਖੁਸ਼ੀ ਹੋਏਗੀ ਤੁਹਾਨੂੰ। ਤੁਸੀਂ ਕਿੰਨੇ ਸਾਲਾਂ ਬਾਅਦ ਮਿਲੋਗੇ ਵੈਸੇ ਦੱਸੋ? ਹੈ, ਤੁਸੀਂ ਕਿੰਨੇ ਸਾਲਾਂ ਬਾਅਦ ਮਿਲੋਗੇ? ਅਸੀਂ ਹੁਣ 47 ਤੋਂ ਬਾਅਦ ਟੈਲੀਫੋਨ ਸਾਲਾਂ ਬਾਅਦ ਮਿਲੋਗੇ।
ਕਿ ਉਹ ਕਰਨਾਲ ਸੈਟਲ ਹੋਇਆ ਸੀ, ਉਹਦਾ ਐਕਸੀਡੈਂਟ ਹੋ ਗਿਆ ਸੀ। ਸੁਣੋ ਸੁਣੋ ਸੁਣੋ, ਇੱਕ ਕੰਮ ਕਰੋਗੇ ਪਲੀਜ਼, ਜਿੱਥੇ ਤੁਸੀਂ 70 ਸਾਲ ਰੁਕ ਗਏ ਹੋ ਨਾ, 5 ਦਿਨ ਹੋਰ ਰੁਕ ਜਾਓ। ਅੱਛਾ, ਮੈਂ ਖੁਦ ਆ ਕੇ ਉੱਥੇ ਤੁਹਾਡੀ ਗੱਲ ਕਰਵਾਵਾਂਗਾ। ਮੈਂ ਜ਼ਰਾ ਸਰਪ੍ਰਾਈਜ਼ ਉਹਨੂੰ ਦੇਣਾ ਚਾਹੁੰਦਾ। ਮੈਂ ਸਰਪ੍ਰਾਈਜ਼ ਦੇਵਾਂਗਾ, ਵੇਖਣਾ। ਮੈਂ ਇਸ ਤਰ੍ਹਾਂ ਦਾ ਸਰਪ੍ਰਾਈਜ਼ ਦੇਵਾਂਗਾ, ਪੂਰੀ ਜ਼ਿੰਦਗੀ ਉਹਨਾਂ ਦੇ ਬੱਚੇ ਵੀ ਯਾਦ ਕਰਨਗੇ, ਤੁਹਾਡੇ ਬੱਚੇ ਵੀ ਯਾਦ ਕਰਨਗੇ। ਹਾਂ, ਲਗਭਗ ਮੇਰੀ ਉਮਰ ਉਹਦੀ ਉਮਰ ਇੱਕੋ ਹੀ ਹੈ। ਮੈਂ ਪਤਾ ਕੀ ਕਰਨਾ ਚਾਹੁੰਦਾ, ਮੈਂ ਜਦੋਂ ਉੱਥੇ ਆ ਕੇ ਤੁਹਾਡੇ ਆਪਣੇ ਫੋਨ ਤੋਂ ਉਹਨਾਂ ਨੂੰ ਫੋਨ ਕਰਾਂ, ਤੇ ਉਹਨਾਂ ਮੈਨੂੰ ਇਹ ਕਹਿਣ, ਕੇਸ਼ਵ ਕੀ ਹਾਲ ਨੇ ਕਾਕੇ, ਤੇ ਤੁਹਾਡੀ ਜ਼ਬਾਨ ਨੇ ਤੁਹਾਡੀ ਆਵਾਜ਼ ਵਿੱਚ ਆਏ ਕਿ ਮੈਂ ਕੇਸ਼ਵ ਨਹੀਂ ਗੱਲ ਕਰ ਰਿਹਾ, ਠੀਕ ਹੈ। ਤੇ ਇਹ ਇੱਕ ਸਰਪ੍ਰਾਈਜ਼ ਹੋਏਗਾ। ਉਸ ਤੋਂ ਇਲਾਵਾ ਇਹ ਜਿਹੜੀ ਤੁਹਾਡੀ ਕਨਵਰਸੇਸ਼ਨ ਹੋਏਗੀ ਨਾ, ਹਾਂਜੀ, ਇਸ ਨੂੰ ਮੈਂ ਰਿਕਾਰਡ ਕਰਾਂਗਾ। ਕੋਈ ਗੱਲ ਨਹੀਂ, ਠੀਕ ਹੈ। ਮੈਂ ਉਹਨੂੰ ਦੱਸਾਂਗਾ ਇਹ 13 ਤਰੀਕ ਦਾ ਵਾਕਿਆ ਸਹੀ। ਜੀ ਜੀ ਜੀ, ਪਲੀਜ਼। ਉਸ ਕਿਹਾ ਸੀ ਨਾ ਕਿ ਮੁਸਲਮਾਨਾਂ ਦੀ ਕਲਾਸ ਹੋਣ ਰੱਖੀ, ਸਾਡੀ ਵੱਖਰੀ ਸੀ। ਨੋ, ਸਾਡਾ ਮਨੀਟਰ ਖਾਲਕ ਹੁੰਦਾ ਸੀ, ਤੇ ਸਾਡਾ ਮਾਸਟਰ ਹੁੰਦਾ ਸੀ ਸਾਦਕ। ਜੀ ਜੀ, ਜਿਹੜਾ ਕਿ ਸ਼ਾਹਨਵਾਜ਼ ਜਾਣਦੇ ਹੋ? ਸ਼ਾਹਨਵਾਜ਼, ਹਾਂਜੀ, ਸ਼ਾਹਨਵਾਜ਼। ਸਾਦਕ ਬੁਲਾਉਂਦਾ ਸੀ, ਤੇ ਇੰਨਾ ਸਖਤ ਮਾਸਟਰ ਸੀ ਰੇ ਰੱਬ ਦਾ ਨਾ, ਉਹ ਜਿੰਨੀ ਤਨਖਾਹ ਲੈਂਦੀ ਸੀ ਨਾ ਜੀ, ਉਹ ਰੂਲਾਂ ਤੇ ਇਹਨਾਂ ਡੰਡਿਆਂ ਤੇ ਖਤਮ ਕਰ ਦਿੰਦਾ ਸੀ। ਤੁਸੀਂ ਨਾ ਬਸ ਮੇਰੇ ਨਾਲ ਇੱਕ ਅਰਦਾਸ ਹੈ ਤੁਹਾਨੂੰ, ਇੱਕ ਰਿਕੁਐਸਟ ਹੈ, ਤੁਸੀਂ ਨਾ 5 ਦਿਨ 6 ਦਿਨ ਹੋਰ ਰੁਕ ਜਾਓ, ਮੈਂ ਖੁਦ ਆਵਾਂਗਾ, ਤੁਹਾਡੀ ਗੱਲ ਵੀ ਕਰਾਵਾਂਗਾ, ਤੁਹਾਡਾ ਇੰਟਰਵਿਊ ਵੀ ਕਰਾਂਗਾ। ਫਿਰ ਮੈਂ ਤੁਹਾਨੂੰ ਦੱਸਾਂ, ਇੱਕ ਖਾਲਕ ਸੀ, ਇੱਕ ਅਲੀ ਬਹਾਦਰ ਹੈਗਾ ਸੀ, ਤੇ ਸਾਡਾ ਹੈਡ ਮਾਸਟਰ ਸੀ ਨਾਰਾਇਣ ਸੀ ਜੀ, ਇੱਕ ਮੁੱਲਾ ਜੀ ਆਉਂਦੇ ਸੀ, ਉਦੋਂ ਮੈਨੂੰ ਨਾ ਯਾਦ ਨਹੀਂ ਰਿਹਾ, 6-7 ਟੀਚਰ ਹੈਗੇ ਸੀ। ਜੀ ਜੀ ਜੀ। ਅੱਛਾ, ਜਿਹੜਾ ਹੈਗਾ ਸੀ ਨਾ ਸਾਦਕ, ਉਹ ਸਾਡੀ ਟਿਊਸ਼ਨ ਲੈਂਦਾ ਸੀ। ਅੱਛਾ ਅੱਛਾ। ਉਹ ਟਿਊਸ਼ਨ ਇਹ ਹੁੰਦੀ ਸੀ, ਦੋ ਬੱਚੇ ਇੰਟੈਲੀਜੈਂਟ, ਦੋ ਜਿਹੜੇ ਮੀਡੀਅਮ ਹੋਣ, ਇੱਕ ਨਿਖਿੱਧ, ਪੰਜਾਂ ਦਾ ਗਰੁੱਪ ਬਣਾਉਂਦਾ ਸੀ ਕਿ ਤੁਸੀਂ ਇਹਦੇ ਘਰ 2 ਤੋਂ ਲੈ ਕੇ 5 ਵਜੇ ਤੱਕ ਪੜੋਗੇ, ਤੇ ਮੈਂ ਸਰਪ੍ਰਾਈਜ਼ ਵਿਜ਼ਿਟ ਕਰਾਂਗਾ। ਹੁਣ ਮੈਨੂੰ ਫੋਨ, ਜਿਸ ਬੱਚੇ ਨੇ ਮੈਨੂੰ ਫੋਨ ਕੀਤਾ ਸੀਗਾ, ਤੁਹਾਡਾ ਪੋਤਾ ਹੈ? ਹਾਂਜੀ। ਮੇਰੀ ਇੱਕ ਵਾਰੀ ਗੱਲ ਕਰਾਓ ਨਾ। ਉਹ ਨਿਊ ਜਰਸੀ ਯੂਐਸਏ ਹੁੰਦਾ। ਅਗਰ ਇਹ ਨਹੀਂ ਹੈ ਤਾਂ ਕੋਈ ਗੱਲ ਨਹੀਂ, ਮੈਂ ਸਿਰਫ ਇਤਨਾ ਕਹਿਣਾ ਚਾਹੁੰਦਾ ਤੁਹਾਨੂੰ, ਤੁਸੀਂ ਮੇਰੇ ਆਉਣ ਦਾ ਪਲੀਜ਼ ਇੰਤਜ਼ਾਰ ਕਰੋ। ਹਾਂਜੀ, ਤੇ 70 ਸਾਲ ਹੋ ਗਏ ਨੇ, ਮੈਂ ਸਿਰਫ 7 ਦਿਨ ਦੀ ਮੋਹਲਤ ਮੰਗ ਰਿਹਾ ਤੁਹਾਡੇ ਕੋਲੋਂ। ਯੂ ਆਰ ਵੈਲਕਮ। ਮੇਰਾ ਜਨਕਪੁਰੀ ਹੈਗਾ, ਦਿੱਲੀ ਆਏ ਹੋ ਕਦੇ? ਮੈਂ ਦਿੱਲੀ ਆਉਂਦਾ ਰਹਿੰਦਾ, ਤੇ ਮੈਂ ਹੁਣ ਨਾ ਸਪੈਸ਼ਲ ਆਉਂਗਾ ਤੁਹਾਡੇ ਕੋਲੋਂ ਫੋਨ ਕਰਕੇ। ਇਹ ਨੰਬਰ ਘਰ ਦਾ ਲੈਂਡਲਾਈਨ ਹੈ? ਲੈਂਡਲਾਈਨ ਹੈ, ਠੀਕ ਹੈ। ਹੁਣ ਮੇਰੀ ਗੱਲ ਸੁਣੋ ਧਿਆਨ ਨਾਲ ਅੰਕਲ, ਪਲੀਜ਼। ਜਿਸ ਵਕਤ ਵੀ ਆਓਗੇ ਜੀ, ਮੈਨੂੰ ਦੱਸੋਗੇ ਜੀ, ਡਿਨਰ ਜਾਂ ਲੰਚ ਜਿਹੜਾ ਹੈ ਮੇਰੇ ਨਾਲ ਕਰੋਗੇ? ਮੈਂ ਜ਼ਰੂਰ ਕਰਾਂਗਾ, ਮੈਨੂੰ ਬੜੀ। ਮੈਂ ਤੁਹਾਨੂੰ ਉੱਥੇ ਦਾ ਖਜ਼ਾਨਾ ਜਿਹੜਾ ਹੈ ਨਾ ਜੀ, ਉਹ ਮੈਨੂੰ ਹਾਲੀ ਵੀ, ਉਹ ਜਿਸ ਤਰ੍ਹਾਂ ਉਹਨੂੰ ਬਿੱਲੂ ਕਹਿੰਦੇ ਨਾ, ਮੈਨੂੰ ਵੀ ਬਿੱਲੂ ਕਹਿੰਦੇ ਸੀ। ਆਏ, ਮਜ਼ਾ ਆ ਗਿਆ। ਅੱਛਾ, ਦੂਜੀ ਕਲਾਸ ਚ ਮੈਂ ਇੱਕ ਪੋਇਮ ਪੜ੍ਹੀ ਸੀ। ਅੱਛਾ। ਖੁਦਾਇਆ ਆਤਾ ਕਰ ਮੁਝੇ ਵੋ ਜ਼ਬਾਂ, ਕਿਹੋ ਤੇਰੀ ਕੁਦਰਤ ਕਾ ਜਿਸੇ ਬਿਆਂ, ਪਹਾੜੋਂ ਪਰ ਪੈਦਾ ਹਰੀ ਗਾਸ ਕੀ, ਜੀਏ ਜੇ ਕੁਫਾ ਕਰ ਮਵੇਸ਼ੀ ਸਭੀ, ਯੇ ਨਦੀ ਜੋ ਆਤੀ ਹੈ ਗਾਤੀ ਹੋਈ, ਤੇਰੀ ਅਬਦ ਹਮਕੋ ਸੁਣਾਤੀ ਹੋਈ। ਕਿਉਂਕਿ ਸਾਡਾ ਏਰੀਆ ਜਿਹੜਾ ਸੀ ਹਿੱਲੀ ਏਰੀਆ ਸੀ, ਉਹ ਤਾਂ ਕਹਿੰਦਾ ਨਾ ਖੂਹ ਵੀ ਹੈਗੇ ਸੀ, ਤੇ ਸਾਡਾ ਮਿਨਰਲ ਵਾਟਰ ਜਿਹੜਾ ਸੀ ਨਾ ਅੰਡਰਗਰਾਊਂਡ ਨੂੰ ਵੀ ਆਉਂਦਾ ਸੀ। ਉਸ ਚੀਜ਼ ਦੇ ਬੇਸਿਸ ਦੇ ਉੱਤੇ ਮੈਂ ਈਵਨ ਅਪ ਟੂ BA ਤੱਕ ਜਦੋਂ ਵੀ ਨੇਚਰ ਦੇ ਬਾਰੇ ਕੋਈ ਐਸੇ ਆਇਆ ਨਾ, ਮੇਰਾ ਬੇਸ ਇਹ ਹੀ ਆਉਂਦਾ ਸੀ। ਤੇ ਮੈਂ ਫਿਰ ਫੋਨ ਕਰਾਂਗਾ ਤੁਹਾਨੂੰ ਅੰਕਲ ਆਉਣ ਤੋਂ ਪਹਿਲੇ। ਹਾਂਜੀ। ਤੇ ਪਲੀਜ਼ ਮੈਂ ਤੁਹਾਨੂੰ ਆਪਣੇ ਸਾਹਮਣੇ ਗੱਲ ਕਰਵਾਉਂਗਾ, ਮੈਨੂੰ ਖੁਸ਼ੀ ਹੋਏਗੀ, ਤੁਸੀਂ ਪਲੀਜ਼ ਗੱਲ ਨਾ ਕਰਨਾ, ਮੈਂ ਹੀ ਕਰਾਉਂਗਾ ਤੁਹਾਡੀ ਗੱਲ। ਅੰਕਲ ਠੀਕ ਹੈ, ਮੈਂ ਤੁਹਾਨੂੰ ਕਾਲ ਕਰਕੇ ਆਊਂਗਾ, ਵਿਦਇਨ ਵੀਕ ਆਊਂਗਾ, ਅੱਜ ਮੰਡੇ, ਕੱਲ ਮੰਡੇ, ਨੈਕਸਟ ਮੰਡੇ ਤੋਂ ਪਹਿਲੇ ਪਹਿਲੇ ਆ ਜਾਊਂਗਾ। ਵੈਲਕਮ, ਠੀਕ ਹੈ। ਸ਼ਨੀਚਰਵਾਰ ਆਓ ਇੱਥੇ ਹੀ, ਲੰਗਰ ਜਿਹੜਾ ਵੀ ਕਹੋਗੇ ਦਿੰਦੇ ਹਾਂ। ਜੀ ਜੀ ਜੀ,
मैं जी जी करांगे। जी नहीं, मैं तुहाडे नाल बैठ के गल्लां भी कहते करांगा, हो तुहाडे नाल पिछों मैं जफ्फी पा के तुहानूं मैं पिछों रावल करी पिंडी भी ले गए हो जाऊंगा। तुसी पिछों असा मुल्तान अंकल, मुल्तान जी ई चंद चीज हज तोहफा है मुल्तान पढ़िया है? हाँ जी, गर्म गर्दा जी जी गदा जी हज गोरेस्तान जी, ठीक है मेरी, ठीक है बिल्कुल सही कह रहे हो। हाँ जी ठीक है अंकल, यू आर थैंक यू, वेलकम जी। थैंक यू अंकल, तुसी फ्री जी दे एरिया तो आते हो? जी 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 मैं फरीद जी दे एरिया तो आना, बिल्कुल बिल्कुल मैं फरीद जी दे एरिया तो आना। फरीद साहब दा जी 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 बाबा फरीद दा इतनी निक्की जंगी है। हाँ वो जरा उन्हें दा वो श्लोक है ना जी, असलियत साडे लोकां ते सूट करता है। बिल्कुल बिल्कुल, इतनी निक्की जंगी है थल डूंगर पमिया। ਸਾਡਾ ਪਿੰਡ ਜਿਹੜਾ ਸੀ ਉਹ ਥਲ ਡੂੰਗਰ ਸੀ ਜੀ, ਚੜਾਈ ਸੀ ਉਤਰਾਈ ਸੀ, ਚੜਾਈ ਸੀ ਉਤਰਾਈ ਸੀ ਜੀ। ਫਰੀਦਾ ਇੰਨੀ ਨਿੱਕੀ ਜੰਗੀਆਂ ਮੀਨਸ ਜੰਗੀਆਂ ਲੱਤਾਂ ਨੂੰ ਕਹਿੰਦਾ, ਟੰਗਾਂ ਨੂੰ ਜੀ, ਇੰਨੀ ਨਿੱਕੀ ਜੰਗੀਆਂ ਥਲ ਡੂੰਗਰ ਭਾਵੇਂ ਹੋ, ਅੱਜ ਫਰੀਦੇ ਕੁਜੜਾ ਸੋ ਕੋਠੀਓ ਜੀ। ਆ ਹੋਰ ਜੀ, ਬਾਕੀ ਮੈਂ ਹੁਣ ਉੱਥੇ ਆ ਕੇ ਤੁਹਾਡੇ ਨਾਲ ਫੇਸ ਟੂ ਫੇਸ ਗੱਲ ਕਰਾਂਗਾ, ਮੇਰਾ ਦਿਲ ਬੜਾ ਹੀ ਖੁਸ਼ ਹੋ ਗਿਆ ਤੁਹਾਡੇ ਨਾਲ ਗੱਲ ਕਰਕੇ। ਯੂ ਆਰ ਮੋਸਟ ਵੈਲਕਮ ਜੀ। ਥੈਂਕ ਯੂ ਅੰਕਲ, ਥੈਂਕ ਯੂ ਵੈਰੀ ਮਚ। ਮੈਂ ਤੁਹਾਡਾ ਨੰਬਰ ਲਿਖ ਲਵਾਂ, ਇੱਕ ਮਿੰਟ, ਮੇਰਾ ਨੰਬਰ ਇਹੀ ਹੈ, ਮੇਰਾ ਨੰਬਰ ਇਹੀ ਹੈ 8282 8295 ਇਹਦੇ ਲਿਖਾ ਦੇਣਾ।